इसमें जिंदगी में बहुत बड़ी लड़ाई पड़ी है। जब ये स्कूल में था इसको ब्लड कैंसर है, और आपको पता है ब्लड कैंसर का नाम ही इतना बोल्ड और इतने इसमें हौसले से जो लड़ाई लड़ी। आप युवराज की बात करते हैं ना, उसके पास तो पैसा था, एक मिडिल क्लास का लड़का, और उसके बाद इसने सिर्फ यही नहीं किया, ब्लड कैंसर भी दूर किया और एमफिल की जर्नलिज्म में अच्छा काम कर रहा है। मेरा ख्याल है इसका पेपर भी ब्लड कैंसर पे ही है। तो रिस्पेक्टेड चेयरपर्सन्स, रिस्पेक्टेड एंड माय डियर फ्रेंड्स, सो द नेम ऑफ माय थीसिस इज इंपैक्ट ऑफ मीडिया अवेयरनेस ऑन कैंसर पेशेंट्स। सो माय गाइड वाज डॉक्टर हैप्पी जेजी मैम, सो मीडिया किस तरीके नाल कैंसर जागरूकता में रोल प्ले कर सकता है, ये मेन सीगा। कहना कैंसर होंदा की है, ये भी कैंसर जो है क्लास ऑफ डिसीज़ करैक्टराइज बाय आउट ऑफ कंट्रोल सैल ग्रोथ। जो अपने आम सैल ने वो बढ़ते रहते हैं तो छुटते रहते हैं तो उन्होंने डैथ भी होती रहती है, पर जो कैंसर सैल्स ने यह अबनॉर्मल हो जाते हैं तो डिवाइड करी जाते हैं अगे तो अगे अगे तो अगे, तो उस अनकंट्रोलेबल हो जाता है। उन्होंने कंट्रोल करना तो उस जी स्टेज है उन्होंने कैंसर कह देंगे ने, तो अपने हेल्थी टिश्यूज जो होंगे बॉडी के उन्होंने डिस्ट्रॉय कर देंगे, तो स्टेज में मैटास्टाइज कह देंगे ने। ये कारण की होंगे तो मेन तो जीन्स जो अपने डीएनए प्रभाव पैदा जो माड़ा वो कह लो चाहे बाहर एनवायरमेंटल भी हो सकता पोल्यूशन, जो अपने कार्सिनोजेंस भी जो पॉलिटेंट्स हो गए उन्होंने थ्रू भी हो सकता, कुछ जीन्स के भी अपने आ जाता। जो जीन्स चार तरह दूँगी ऑटोजेनस जीन्स, ये कहें ये दस दिए सैलों तुम कदों डिवाइड होनी है डिवाइड करना। ट्यूमरस जोड़े ऑटोजेनस जीन्स उस तो बाद आ जाती है सुसाइड जीन्स, ये कंट्रोल करती हैं तो सैल दस दिए कदों तो अपने आप को खत्म करना ताकि अगे जा के इनफेक्शन ना बने कैंसर ना बने। उस तो बाद डीएनए रिपेयर जीन्स ये रिपेयर करती हैं, जो ये चीज़ा ना हो सकन पॉसिबल वो कैंसर का रूप धारण कर लेंगे सैल। हरेक इंसान के कैंसर सैल्स मौजूद होंगे ने, पर जो अनकंट्रोलेबली ग्रो करते रहते हैं उदो कैंसर का रूप धारण कर लेंगे। सिम्पटम्स सारे अलग अलग कैंसर के, ओरल कैंसर के अलग हैं, ब्रेन ट्यूमर के अलग होंगे, पैंक्रियास कैंसर, कोलन कैंसर के, प्रोस्टेट कैंसर के, लंग कैंसर के, बोन कैंसर के अलग अलग सिम्पटम्स दसते हैं। तो कैंसर ट्रीटमेंट किवें होंगी है, मेन जो पुराना मैथड आ सर्जरी का, तो जोड़े भी पार्ट के कैंसर जिते भी मेटास्टाइज होंगे ने उस पार्ट को ऑपरेशन के थ्रू कर दिता जाता सर्जरी के थ्रू। जे सारे शरीर फैल जाए तो फिर रेडियोथेरेपी होंगी है, कैमोथेरेपी होंगी है, ये भी रेडियोथेरेपी से हाई एनर्जी वेव्स होंगे, गामा रेज ग्रुप पाए जाते हैं पेशेंट्स के आले दुआले घूमती मशीन। कैमोथेरेपी के ग्लूकोज होंगे या इंजैक्शन के थ्रू ट्रीटमेंट होंगे। तो पंजाब दे विच इस वेले समस्या जिवें अपने कह लो जिवें मुख्य पंजाब समस्यावां ने, उहदे विच कैंसर भी एक पार्ट हो गया हो गई है, भ्रूण हत्या हो गए, नशे हो गए, उहदे विच कैंसर, क्योंकि बाकी एरिया के मुकाबले भी कैंसर ने। जो आप पंजाब में कैंसर कैपिटल कहिए, इंडियन एक्सप्रैस से खबर छपी थी उत्थे ही लिखा हुआ सी कैंसर भी पंजाब में, जो कैंसर कैपिटल कहिए ना इंडिया के, आज इस कोई गलत गल नहीं हुई। और खास करके पंजाब दे विच जे 90 बंदे पर लैक कैंसर के जगड़ के आए हुए हैं, जबकि पूरे इंडिया 80 कैंसर पेशेंट्स पर लैक है। तो मालवा रीजन खास करके ज़्यादा प्रभाव है, 107 पेशेंट्स 1,00,000 पॉपुलेशन के पीछे। दुआबा के मालवे के ज़्यादातर, उस तो बाद दुआबे के माझे के भी 88-64%। तो मीडिया हम किस तरीके रोल प्ले कर सकता लोगों को जागरूक करने के, ये मेन मुद्दा सीगा थीसिस दा। उहदे विच मैं तुहानू अगे दसदा, पहला तो लॉट ऑफ मिथ्स ने इहदे नाल रिलेटेड ना, कैंसर जे एक बार हो जाए तो बस बंदा गया सी मौत ही है, ये गलत फहमियां ने। कुछ जे टाइम रहिंदा होए सही स्टेज ते कंट्रोल कर लिया जाए तो बंदा ठीक हो सकता है, मैं तुहाडे सामने कहां। ते इंपोर्टेंट हो जाता है कि आपां किस तरीके नाल कल्ले पेशेंट्स नूं नहीं, रिलेटिव्स, उहदे फैमिली मैंबरस ते आंढ गुआंढ दे सोसाइटी नूं किवें आपां अवेयर कर सकदे हां, क्योंकि एक बंदे नूं ठीक होने सारे फैक्टर्स काउंट करते हैं, कल्ला ये नहीं हाँ मैं ठीक होना, इकनोमिकली, फाइनैंशियली, सोशली,
ਇਹ ਸਾਰੇ ਫੈਕਟਰਸ ਅਗਰ ਰਲਦੇ ਨੇ ਉਦੋਂ ਬੰਦਾ ਠੀਕ ਹੋ ਸਕਦਾ। ਉਹ ਮੀਡੀਆ ਕਿਸ ਤਰੀਕੇ ਨਾਲ ਅਲੱਗ ਅਲੱਗ ਪ੍ਰੋਗਰਾਮਸ ਦੇ ਕੇ ਟੀ ਵੀ 'ਤੇ ਇੰਟਰਵਿਊਸ ਦੇ ਕੇ ਕੈਂਸਰ ਸਰਵਾਈਵਰਸ ਦੀਆਂ ਡਾਕਟਰਸ ਦੀਆਂ ਅਖਬਾਰ ਦੇ ਵਿੱਚ ਮੋਟੀਵੇਸ਼ਨਲ ਫੀਚਰ ਆਰਟੀਕਲਸ ਜਾਂ ਖਬਰ ਦੇ ਕੇ ਜਾਂ ਮੈਂ ਹੁਣ ਲਿਖਦਾ ਰਹਿੰਦਾ ਹੁੰਦਾ ਇਸ ਬਾਰੇ ਕੁਛ ਮੇਰੇ ਬਾਰੇ ਵੀ ਅਖਬਾਰਾਂ 'ਚ ਸ਼ਬਦ ਹੈ ਤਾਂ ਮੈਨੂੰ ਲੋਕਾਂ ਦੇ ਕਾਲਸ ਆਉਂਦੇ ਨੇ ਫੋਨ ਆਉਂਦੇ ਨੇ ਅਤੇ ਹਾਲਾਂਕਿ ਮੈਂ ਵੀ ਜਦੋਂ ਟੈਂਥ ਦੇ ਵਿੱਚ ਮੈਨੂੰ ਹੋਇਆ ਸੀ ਅਤੇ ਮੈਂ ਅਖਬਾਰ ਵਿੱਚ ਖਬਰ ਪੜ੍ਹੀ ਸੀ ਕਿ ਕੋਈ ਕਿਸੇ ਮੁੰਡੇ ਨੇ ਟੈਂਥ ਦੇ ਵਿੱਚ 65% ਨੰਬਰ ਲਏ। ਉਦੋਂ ਮੇਰਾ ਇੱਕ ਸਾਲ ਖਰਾਬ ਹੋ ਚੁੱਕਿਆ ਸੀ, ਮੈਨੂੰ ਕੋਈ ਯਾਦ ਨਹੀਂ ਸੀ ਵੀ ਅੱਗੇ ਪੜ੍ਹੂੰਗਾ ਵੀ ਕਿ ਨਹੀਂ। ਉਸ ਖਬਰ ਨੇ ਮੈਨੂੰ ਇੰਨਾ ਪ੍ਰੇਰਨਾ ਦਿੱਤੀ, ਅਗਲੇ ਸਾਲ ਮੈਂ ਪੇਪਰ ਦਿੱਤੇ, ਮੇਰੇ 78.46% ਨੰਬਰ ਆਏ। ਉਹ ਕੀ ਸੀ? ਮੀਡੀਆ ਦਾ ਪ੍ਰਭਾਵ ਸੀ। ਅਤੇ ਇਹ ਜਿਹੜਾ ਮੇਰਾ ਥੀਸਿਸ ਸੀਗਾ ਉਹ ਸਿਗਨੀਫਿਕੈਂਸ ਸੀ ਕਿ ਕਿੰਨੇ ਕਲੈਕਟਿਵ ਐਫਰਟਸ ਹੋਣੇ ਚਾਹੀਦੇ ਨੇ ਜਿਹੜੇ ਪੀਪਲ ਜਿਹੜੇ ਲੋਕ ਉਹ ਸਫ਼ਰ ਕਰ ਰਹੇ ਨੇ ਅਤੇ ਅੱਗੇ ਉਹ ਕਿਸ ਤਰੀਕੇ ਨਾਲ ਹੈਲਪ ਕਰਦੇ ਨੇ ਜਿਹੜੇ ਆਪ ਸਰਵਾਈਵ ਹੋ ਜਾਂਦੇ ਨੇ। ਅਤੇ ਮੀਡੀਆ ਤੋਂ ਬਿਨਾਂ ਫਾਈਟ ਪੋਸੀਬਲ ਨਹੀਂ ਹੈ ਕੈਂਸਰ ਦੇ ਨਾਲ। ਅਤੇ ਰਿਸਰਚਰ ਨੂੰ ਪੂਰਾ ਅੰਡਰਸਟੈਂਡ ਕਰਨਾ ਚਾਹੀਦਾ ਰੋਲ ਆਫ ਮੀਡੀਆ ਅਤੇ ਲਾਈਫ ਆਫ ਦੋਜ਼ ਹੂ ਆਰ ਸਰਵਾਈਵਰਸ। ਓਬਜੈਕਟਿਵਸ ਕੀ ਸੀਗੇ? ਟੂ ਲਰਨ ਵਟ ਮੋਟੀਵੇਸ਼ਨ ਵਟ ਮੋਟੀਵੇਟਸ ਕੈਂਸਰ ਵਿਕਟਮਸ ਟੂ ਫਾਈਟ, ਕੀ ਮੋਟੀਵੇਸ਼ਨ ਉਹਨਾਂ ਨੂੰ ਮਿਲਦੀ ਹੈ ਕੈਂਸਰ ਸਰਵਾਈਵਰਸ ਨੂੰ ਤਾਂ ਕਿ ਉਹ ਫਾਈਟ ਕਰ ਸਕਣ। ਟੂ ਸਟੱਡੀ ਦ ਰੋਲ ਆਫ ਕੈਂਸਰ ਸਰਵਾਈਵਰਸ, ਟੂ ਸਟੱਡੀ ਦ ਇੰਪੈਕਟ ਆਫ ਸਕਸੈਸ ਸਟੋਰੀਜ਼ ਆਫ ਕੈਂਸਰ ਸਰਵਾਈਵਰਸ, ਟੂ ਨੋ ਵਟ ਵਿਚ ਮੀਡੀਆ ਦੇ ਫਾਈਂਡ ਮੋਰ ਇਨਫੋਰਮੇਟਿਵ। ਹਾਈਪੋਥੀਸਿਸ ਦੇ ਜਿਹੜੇ ਪਹਿਲਾਂ ਇਹ ਕਲਪਨਾ ਜੋ ਅਸੀਂ ਅਸੰਪਸ਼ਨਸ ਕੀਤੀਆਂ ਸੀ, ਫੈਮਿਲੀ ਦੀ ਕਿੰਨੀ ਸਪੋਰਟ ਹੁੰਦੀ ਹੈ, ਦਾ ਅਵੇਅਰਨੈਸ ਫੈਮਿਲੀ ਦੀ ਕਿੰਨੀ ਹੈ ਕੈਂਸਰ ਪੇਸ਼ੈਂਟਸ ਨੂੰ ਸਰਚ ਕਰਨ ਲਈ, ਪੀਪਲ ਸਟਿਲ ਅਤੇ ਪ੍ਰਿੰਟ ਮੀਡੀਆ ਦਾ ਖਾਸ ਤੌਰ 'ਤੇ ਕੀ ਰੋਲ ਹੈ, ਹਲੇ ਵੀ ਲੋਕ ਪ੍ਰਿੰਟ ਮੀਡੀਆ ਨੂੰ ਕਿੰਨਾ ਕੁ ਇੰਪੋਰਟੈਂਸ ਦਿੰਦੇ ਆ, ਮੋਟੀਵੇਸ਼ਨਲ ਸਟੋਰੀਜ ਕੀ ਰੋਲ ਪਲੇ ਕਰਦੀਆਂ, ਸੈਲੀਬ੍ਰਿਟੀ ਕੈਂਸਰ ਸਰਵਾਈਵਰ ਜੋ ਯੁਵਰਾਜ ਸਿੰਘ ਹੋ ਗਿਆ, ਹੁਣ ਪਿੱਛੇ ਮਨੀਸ਼ਾ ਗੁਜਰਾਲਾ ਲੀਲਾ ਦੇ, ਇਹ ਸਾਰੇ ਜਿਹੜੇ ਲੋਕਾਂ ਦੇ ਰੋਲ ਮਾਡਲ ਹੈ, ਜਦੋਂ ਇਹ ਠੀਕ ਹੁੰਦੇ ਆ ਉਹ ਕੀ ਪ੍ਰਭਾਵ ਪੈਂਦਾ ਸੋਸਾਇਟੀ 'ਤੇ, ਮੈਡੀਕਲ ਅਤੇ ਹੈਲਥ ਇਨਫਰਾਸਟ੍ਰਕਚਰ ਦੇ ਨਾਲ ਕਿੰਨੇ ਕੁ ਲੋਕ ਖੁਸ਼ ਨੇ ਆਪਣੇ ਦੇਸ਼ ਦੇ। ਰਿਸਰਚ ਮੈਥੋਲੋਜੀ ਮੈਂ 25 ਮੇਲ ਅਤੇ 25 ਫੀਮੇਲ ਕੈਂਸਰ ਪੇਸ਼ੈਂਟਸ ਲਏ ਸੀਗੇ ਸਰਵੇ ਮੈਥਡ ਦੇ ਥਰੂ ਰਜਿੰਦਰਾ ਹੋਸਪਿਟਲ ਪਟਿਆਲਾ, ਅਤੇ ਉਹਨਾਂ ਤੋਂ ਬਸ ਕੁਸ਼ਚਨ ਇਹ ਸੀਗਾ 22 ਐਡਿਟ ਕੁਸ਼ਚਨ ਸੀਗੇ ਅਤੇ ਕੈਲਕੂਲੇਸ਼ਨ ਐਨਾਲਿਸਿਸ ਇੰਟਰਪ੍ਰੀਟੇਸ਼ਨ ਹੋਈ ਸੀ। ਅਤੇ ਕੰਕਲੂਜਨਸ ਕੀ ਆਇਆ ਸੀਗਾ? 96% ਰਿਸਪੋਂਡੈਂਟਸ ਬਲੀਵ ਦੈਟ ਕੈਂਸਰ ਵਿਚ ਵਾਸ ਅਰਲੀਅਰ ਕੰਸੀਡਰਡ ਐਜ਼ ਅ ਸ਼ੋਅ ਡੈਥ, ਕੁੱਡ ਬੀ ਟੋਲਡ ਇਟ ਟ੍ਰੀਟਡ ਵਿਦ ਪ੍ਰੋਪਰ ਕੇਅਰ ਐਟ ਦਾ ਰਾਈਟ ਟਾਈਮ। ਰਾਈਟ ਟਾਈਮ 'ਤੇ ਜੇ ਆਪਾਂ ਟ੍ਰੀਟਮੈਂਟ ਕਰੀਏ 96% ਨੇ ਕਿਹਾ ਤਾਂ ਠੀਕ ਹੋ ਸਕਦਾ, 94% ਨੇ ਕਿਹਾ ਸੀ ਮੀਡੀਆ ਕੰਸਟਰਕਟਿਵ ਰੋਲ ਪਲੇ ਕਰਦਾ ਅਵੇਅਰਨੈਸ ਦੇ ਵਿੱਚ। ਅਤੇ ਉਸ ਤੋਂ ਬਾਅਦ 50% ਰਿਸਪੋਂਡੈਂਟਸ ਨੇ ਨਿਊਜ਼ ਪੇਪਰਸ ਨੂੰ ਪ੍ਰੈਫਰ ਕੀਤਾ, ਟੈਲੀਵਿਜ਼ਨ ਨੂੰ 34%, ਰੇਡੀਓ 8%, ਇੰਟਰਨੈਟ 8%। ਹਾਲਾਂਕਿ ਇੰਟਰਨੈਟ ਦਾ ਯੁੱਗ ਹੈ ਪਰ ਹਾਲੇ ਵੀ ਲੋਕ ਇਸ ਪਾਸੇ ਇੰਨੇ ਨਹੀਂ ਜਾਗਰੂਕ ਹੋਏ ਕਿ ਆਪਾਂ ਸਰਚ ਕਰ ਸਕੀਏ ਕੈਂਸਰ ਬਾਰੇ, ਜਦ ਤੱਕ ਮੈਨੂੰ ਨਹੀਂ ਹੁੰਦਾ ਉਦੋਂ ਤੱਕ ਵੈਸੇ ਵੀ ਕੋਈ ਲੋਟ ਸਮਝਦਾ। 64% ਰਿਸਪੋਂਡੈਂਟਸ ਉਹਨਾਂ ਨੇ ਦੱਸਿਆ ਪਤਾ ਸੀਗਾ ਹੁਣ ਯੁਵਰਾਜ ਸਿੰਘ ਬਾਰੇ, ਲਾਂਸ ਆਰਮਸਟਰੋਂਗ ਬਾਰੇ, ਲੀਲਾ ਦੇ ਬਾਰੇ। 54% ਨੇ ਕਿਹਾ ਕਿ ਜਿਹੜੀਆਂ ਸਟੋਰੀਜ਼ ਹੈ ਕੈਂਸਰ ਸਰਵਾਈਵਰ ਦੀ ਮੀਡੀਆ 'ਤੇ ਘੱਟ ਜਦ ਜਿਹੜਾ ਕੈਂਸਰ ਬਾਰੇ ਉਹ ਘੱਟ ਕਰਦੇ ਆ। 88% ਨੇ ਕਿਹਾ ਕਿ ਯੁਵਰਾਜ ਸਿੰਘ ਜਿਹੜਾ ਸਕਸੈਸਫੁਲ ਟ੍ਰੀਟਮੈਂਟ ਹੋਇਆ, ਜਿਹੜਾ ਠੀਕ ਹੋਇਆ, ਉਹਦਾ ਡੈਫੀਨੇਟਲੀ ਪਰਸੈਪਸ਼ਨ ਲੋਕਾਂ ਦੇ ਬਦਲਦੀ ਹੋਈ ਬਿਮਾਰੀ ਬਾਰੇ। 56% ਨੇ ਕਿਹਾ ਕਿ ਆਪਣੇ ਦੇਸ਼ ਦੇ ਵਿੱਚ ਚੰਗੇ ਹਸਪਤਾਲ ਅਤੇ ਮੈਡੀਕਲ ਜਿਹੜੀਆਂ ਸਹੂਲਤਾਂ ਨੇ ਬਿਲਕੁਲ ਠੀਕ ਨੇ। 72% ਨੇ ਕਿਹਾ ਕਿ ਜਿਹੜੇ ਬੰਦੇ ਠੀਕ ਹੋ ਰਹੇ ਨੇ ਜਾਂ ਇਲਾਜ ਕਰਾ ਰਹੇ ਨੇ ਉਹ ਅੱਗੇ ਜਾ ਕੇ ਵੀ ਲੋਕਾਂ ਨੂੰ ਅਵੇਅਰ ਕਰਨਗੇ ਮੀਡੀਆ ਦੇ ਥਰੂ। ਇਹ ਉਹਦੀ ਖਬਰ ਚੱਲੀ ਸੀ ਜਿਹੜਾ ਥੀਸਿਸ ਸੀਗਾ ਜੈਨ ਤੋਂ ਅੱਜ ਤੱਕ। ਇਹ ਕੁਛ ਬੁੱਕਸ ਜਿਹੜੀਆਂ ਯੁਵਰਾਜ ਸਿੰਘ ਨੇ ਠੀਕ ਹੋ ਕੇ ਲਿਖੀ ਆ, ਦ ਟੈਸਟ ਆਫ ਮਾਈ ਲਾਈਫ, ਆਪਣਾ ਸਾਰਿਆਂ ਨੇ ਦੱਸਿਆ ਵਰਲਡ ਕੱਪ ਦੇ ਦੌਰਾਨ ਜਦੋਂ ਉਹਨੂੰ ਇਸ ਤਰ੍ਹਾਂ ਦੀ ਫੀਲਿੰਗ ਹੋਈ, ਉਸ ਤੋਂ ਬਾਅਦ ਫਿਰ ਕਿਵੇਂ ਇਲਾਜ ਇਹਨੇ ਕਰਵਾਇਆ, ਕਿਵੇਂ ਫੈਮਿਲੀ ਦਾ ਸਪੋਰਟ ਰਿਹਾ, ਮਦਰ ਦਾ ਸਪੋਰਟ ਰਿਹਾ, ਫਰੈਂਡਸ ਦਾ ਸਪੋਰਟ ਰਿਹਾ, ਇਹ ਸਾਰੀ ਬਹੁਤ ਇੰਸਪੀਰੇਸ਼ਨ ਲੋਕਾਂ ਪੜ੍ਹੀ ਹੋਈ ਹੈ। ਇਹ ਸਾਰੇ ਬੁੱਕਸ ਮੈਂ ਪੜ੍ਹੀਆਂ ਹੋਈਆਂ। ਲਾਂਸ ਆਰਮਸਟਰੋਂਗ ਇਹ ਓਲੰਪੀਅਨ ਸੀਗਾ, 7 ਓਲੰਪਿਕ ਮੈਡਲਸ ਇਹ ਲਗਾਤਾਰ ਜਿੱਤੇ ਸੀਗੇ ਸਾਈਕਲਿਸਟ, ਹਾਲਾਂਕਿ ਬਾਅਦ 'ਚ ਡੋਪਿੰਗ ਦਾ ਵੀ ਦੋਸ਼ ਲੱਗਦੇ ਰਹੇ, ਪਰ ਇਹਨੇ ਜਿਹੜਾ 96 'ਚ ਉਹਨੂੰ ਕੈਂਸਰ ਹੋ ਗਿਆ ਸੀ ਉਹਨੇ ਬਹੁਤ ਵਧੀਆ ਇਹਨੇ ਕਿਤਾਬ ਲਿਖੀ ਹੈ, ਬੜੀ ਇੰਸਪੀਰੇਸ਼ਨਲ ਹੈ ਯੁਵਰਾਜ ਸਿੰਘ ਦੀ। ਇੱਕ ਆਪਣੇ ਟ੍ਰੀਟਮੈਂਟ ਤੋਂ ਬਾਅਦ ਇਸਦੀ ਕਿਤਾਬ ਪੜ੍ਹੀ ਅਤੇ ਇਹਦੇ ਨਾਲ ਕਾਲਜ ਕੀਤੀ ਸੀ, ਤਾਂ ਇਸ ਕਰਕੇ ਇਹਦੀ ਬੁੱਕ ਬਹੁਤ ਜ਼ਿਆਦਾ ਵਰਲਡ ਦੇ ਵਿੱਚ ਬੜੀ ਮਸ਼ਹੂਰ ਹੋਈ ਹੈ। ਅਨੂਪ ਕੁਮਾਰ ਇਹ ਨਿਊਕਲੀਅਰ ਫਿਜ਼ਿਕਸ ਦਾ ਐਮ ਏ ਕੀਤੀ ਹੋਈ ਸੀ ਦਿੱਲੀ ਯੂਨੀਵਰਸਿਟੀ ਤੋਂ ਅਤੇ ਇੰਟਰਨੈਸ਼ਨਲ ਐਡਵਰਟਾਈਜ਼ਿੰਗ ਏਜੰਸੀ ਦਾ ਵੀ ਵਾਈਸ ਪ੍ਰੈਜੀਡੈਂਟ ਰਿਹਾ। ਇਹ ਦ ਜੋਏ ਆਫ ਕੈਂਸਰ ਬੁੱਕ ਲਿਖੀ ਹੈ, ਇਹ ਅਲੱਗ ਅਲੱਗ ਸਟੇਜਿਸ ਦੱਸੀਆਂ ਕਿ ਕਿਵੇਂ ਬੰਦੇ ਨੂੰ ਆਪਣਾ ਸਾਈਕੋਲੋਜੀਕਲੀ ਕਿਵੇਂ ਮੋਟੀਵੇਟ ਕਰਨਾ ਆਪਣੇ ਆਪ ਨੂੰ ਜਦੋਂ ਕੈਂਸਰ ਦਾ ਟ੍ਰੀਟਮੈਂਟ ਹੋਇਆ, ਇਹ ਬੜੀ ਸਿਚੁਏਸ਼ਨ ਹੁੰਦਾ। ਅਤੇ ਚਿਕਨ ਕੋਪ ਸੀਰੀਜ਼ ਰਿਹਾ, ਇਹਦੇ ਅਲੱਗ ਅਲੱਗ ਸੀਰੀਜ਼ ਛਾਪੀਆਂ ਨੇ ਫੈਮਿਲੀ ਬਾਰੇ, ਇਹ ਇਹਨਾਂ ਨੇ